ਹੈਲੋ ਸਟੂਡੈਂਟਸ, ਕੱਲ ਅਸੀਂ ਡਾਈਜੈਸ਼ਨ ਇਨ ਹਿਊਮਨ ਸਟਾਰਟ ਕੀਤਾ ਸੀ, ਜਿਹਦੇ ਵਿੱਚ ਅਸੀਂ ਜਿਹੜਾ ਹੈ ਮਾਊਥ ਐਂਡ ਬਕਲ ਕੈਵਿਟੀ ਕਰ ਲਿਆ। ਉਸ ਤੋਂ ਬਾਅਦ ਜਿਹੜਾ ਨੈਕਸਟ ਅਸੀਂ ਕਰਾਂਗੇ ਅੱਜ ਫੂਡ ਪਾਈਪ ਐਂਡ ਓਸੋਫੇਗਸ। ਕਹਿੰਦੇ ਹੁਣ ਜਦੋਂ ਖਾਣਾ ਜਿਹੜਾ ਹੈ ਓਸੋਫੇਗਸ ਦੀ ਜਿਹੜੀ ਹੈ ਦੇਖ ਲਓ ਡਾਇਗਰਾਮਸ ਦੇਖੋ, ਫੂਡ ਜਦੋਂ ਅੰਦਰ ਜਾਂਦਾ ਓਸੋਫੇਗਸ ਦੇ ਵਿੱਚ, ਉਸ ਤੋਂ ਬਾਅਦ ਇਹਨੇ ਜਿਹੜਾ ਸਟਮਕ ਦੇ ਵਿੱਚ ਜਾਣਾ ਹੁੰਦਾ। ਦ ਸਵੈਲੋਡ ਫੂਡ ਪਾਸਿਸ ਇਨਟੂ ਦ ਫੂਡ ਪਾਈਪ ਔਰ ਓਸੋਫੇਗਸ। ਕਹਿੰਦੇ ਆ ਪਿਕਚਰ ਦੇ ਵਿੱਚ ਦੇਖੋ, ਠੀਕ ਹੈ। ਫੂਡ ਪਾਈਪ ਜਿਹੜੀ ਹੈ ਰਨਸ ਅਲੋਂਗ ਦਾ ਨੈਕ ਐਂਡ ਦਾ ਚੈਸਟ। ਕਹਿੰਦੇ ਇਹ ਜਿਹੜੀ ਹੈ ਸਾਡੀ ਚੈਸਟ ਦੇ ਜਿਹੜੇ ਆ ਰਾਊਂਡ ਜਿਹੜੀ ਹੈ ਉਹ ਨੀਚੇ ਜਿਹੜੀ ਹੈ ਉਹ ਜਾਂਦੀ ਹੈ ਓਸੋਫੇਗਸ। ਫੂਡ ਇਜ਼ ਪੁਸ਼ਡ ਡਾਊਨ ਬਾਈ ਦਾ ਮੂਵਮੈਂਟ ਆਫ ਦਾ ਵਾਲਸ ਆਫ ਦਾ ਫੂਡ ਪਾਈਪ। ਕਹਿੰਦੇ ਇਹ ਖਾਣਾ ਜਿਹੜਾ ਆਪਣੇ ਆਪ ਹੀ ਪੁਸ਼ ਹੋ ਜਾਂਦਾ ਹੈ ਬਾਈ ਦੀ ਮੂਵਮੈਂਟਸ ਆਫ ਜਿਹੜੀ ਹੈਗੀ ਹੈ ਵਾਲਸ ਆਫ ਫੂਡ ਪਾਈਪ। ਐਕਚੁਅਲੀ ਜਿਹੜੀ ਇਹ ਮੂਵਮੈਂਟ ਜਿਹੜੀ ਹੈ ਟੇਕ ਪਲੇਸ ਕਿੱਥੇ ਹੁੰਦੀ ਹੈ? ਦੋ ਆਊਟ ਦਾ ਐਲੀਮੈਂਟਰੀ ਕਨਾਲ। ਕਹਿੰਦੇ ਇਹ ਸਾਰੀ ਮੂਵਮੈਂਟ ਜਿਹੜੀ ਹੈ ਪੂਰੀ ਐਲੀਮੈਂਟਰੀ ਕਨਾਲ ਤੱਕ ਜਿਹੜੀ ਹੈ ਉਹ ਜਾਏਗੀ। ਐਂਡ ਪੁਸ਼ਿਜ਼ ਦਾ ਫੂਡ ਡਾਊਨਵਰਡ। ਕਹਿੰਦੇ ਜਿਹੜਾ ਮੂੰਹ ਤੋਂ ਲੈ ਕੇ ਜਿਹੜਾ ਖਾਣਾ ਹੈ ਹੌਲੀ ਹੌਲੀ ਜਿਹੜਾ ਹੈ ਫਿਰ ਓਸੋਫੇਗਸ 'ਚ ਜਾਂਦਾ ਹੈ, ਫਿਰ ਸਟਮਕ 'ਚ ਜਾਂਦਾ ਹੈ, ਉਸ ਤੋਂ ਬਾਅਦ ਜਿਹੜਾ ਹੈ ਸਮਾਲ ਇੰਟੈਸਟਾਈਨ, ਲਾਰਜ ਇੰਟੈਸਟਾਈਨ ਦੇ ਵਿੱਚ ਜਿਹੜਾ ਉਹ ਜਾਏਗਾ, ਨੀਚੇ ਜਾਏਗਾ। ਐਟ ਟਾਈਮ ਦਾ ਫੂਡ ਇਜ਼ ਨਾਟ ਅਸੈਪਟਡ ਬਾਈ ਆਵਰ ਜਿਹੜਾ ਹੈ ਸਟਮਕ ਐਂਡ ਇਜ਼ ਵਾਰਮਡ ਆਊਟ। ਕਹਿੰਦੇ ਕੁਝ ਟਾਈਮ ਜਿਹੜਾ ਹੈ ਖਾਣਾ ਜਿਹੜਾ ਹੈ ਸਾਡਾ ਸਟਮਕ ਜਿਹੜਾ ਉਹਨੂੰ ਅਸੈਪਟ ਨਹੀਂ ਕਰਦਾ, ਤਾਂ ਅਸੀਂ ਜਿਹੜੇ ਵੋਮਿਟ ਜਿਹੜੀ ਹੈ ਸਾਨੂੰ ਹੋ ਜਾਂਦੀ ਹੈ। ਰਿਕਾਲ ਦਾ ਇੰਸਟੈਂਸ ਵੈਨ ਯੂ ਵੋਮਿਟ ਆਫਟਰ ਈਟਿੰਗ ਐਂਡ ਥਿੰਕ ਆਫ ਏ ਰੀਜ਼ਨ ਫॉर ਇਟ, ਡਿਸਕਸ ਵਿਦ ਯੂਅਰ ਪੇਰੈਂਟਸ ਐਂਡ ਟੀਚਰ। ਕਹਿੰਦੇ ਜੇ ਮਤਲਬ ਕਦੀ ਤੁਸੀਂ ਇਹ ਵਾਲਾ ਜਿਹੜਾ ਹੈ ਜਦੋਂ ਤੁਹਾਨੂੰ ਵੋਮਿਟਿੰਗ ਆਉਂਦੀ ਹੈ, ਤੁਸੀਂ ਕਦੀ ਆਪਣੇ ਪੇਰੈਂਟਸ ਜਾਂ ਟੀਚਰ ਦੇ ਨਾਲ ਜਿਹੜਾ ਉਹ ਡਿਸਕਸ ਜਿਹੜਾ ਉਹ ਕਰਿਓ। ਕਹਿੰਦੇ ਸਟਮਕ ਨੈਕਸਟ ਜਿਹੜਾ ਹੈ ਜਦੋਂ ਮਤਲਬ ਓਸੋਫੇਗਸ ਤੋਂ ਖਾਣਾ ਜਿਹੜਾ ਫਿਰ ਸਿੱਧਾ ਡਾਇਰੈਕਟ ਸਾਡੇ ਸਟਮਕ ਦੇ ਵਿੱਚ ਜਿਹੜਾ ਚਲੇ ਜਾਣਾ। ਇਹ ਕਿਸ ਤਰ੍ਹਾਂ ਦੀ ਸਟਰਕਚਰ ਹੋਏਗੀ? ਇੱਕ ਜਿਹੜੀ ਹੈ ਥਿਕ ਜਿਹੜੀ ਹੈ ਵਾਲਡ ਜਿਹੜਾ ਹੈ ਬੈਗ ਲਾਈਕ ਸਟਰਕਚਰ ਜਿਹੜੀ ਹੈ ਹੋਏਗੀ। ਇਟਸ ਸ਼ੇਪ ਇਜ਼ ਜਿਹੜਾ ਫਲੈਂਟਡ ਯੂ ਸ਼ੇਪ ਹੋਏਗੀ ਐਂਡ ਇਟ ਇਜ਼ ਦਾ ਵਾਈਡੈਸਟ ਪਾਰਟ ਆਫ ਦਾ ਐਲੀਮੈਂਟਰੀ ਕਨਾਲ। ਕਹਿੰਦੇ ਇਹਨੂੰ ਜਿਹੜਾ ਵਾਈਡ ਮੀਨ ਇਹ ਚੌੜਾ ਪਾਰਟ ਜਿਹੜਾ ਹੈ ਉਹ ਸਾਡਾ ਹੋਏਗਾ ਐਲੀਮੈਂਟਰੀ ਕਨਾਲ ਦਾ। ਇਟ ਰਿਸੀਵਸ ਫੂਡ ਫਰੋਮ ਦਾ ਫੂਡ ਪਾਈਪ ਐਟ ਵਨ ਐਂਡ ਐਂਡ ਓਪਨ ਇਨਟੂ ਦਾ ਸਮਾਲ ਇੰਟੈਸਟਾਈਨ ਐਂਡ ਦਾ ਅਦਰ। ਕਹਿੰਦੇ ਇਹ ਜਿਹੜਾ ਹੈ ਜਿਹੜਾ ਖਾਣਾ ਜਿਹੜਾ ਹੈ ਓਸੋਫੇਗਸ ਤੋਂ ਜਿਹੜਾ ਸਟਮਕ ਦੇ ਵਿੱਚ ਆਏਗਾ, ਸਟਮਕ ਤੋਂ ਜਿਹੜਾ ਖਾਣਾ ਫਿਰ ਅੱਗੇ ਜਿਹੜਾ ਹੈ ਸਮਾਲ ਇੰਟੈਸਟਾਈਨ ਦੇ ਵਿੱਚ ਜਿਹੜਾ ਉਹ ਜਾਏਗਾ। ਦ ਇਨਰ ਲਾਈਨਿੰਗ ਆਫ ਦਾ ਸਟਮਕ ਸਕਰੀਟ ਮਿਊਕਸ। ਕਹਿੰਦੇ ਜਿਹੜੀ ਆ ਸਾਡੀਆਂ ਜਿਹੜੇ ਅੰਦਰ ਦੀ ਲਾਈਨਿੰਗ ਹੈਗੀ ਹੈ ਸਟਮਕ ਦੀ, ਉਹ ਜਿਹੜਾ ਮਿਊਕਸ ਸਕਰੀਟ ਕਰਦੀਆਂ ਨੇ। ਹਾਈਡਰੋਕਲੋਰਿਕ ਐਸਿਡ ਜਿਹੜਾ ਹੈ ਸਕਰੀਟ ਕਰਨਗੇ, ਨਾਲ ਦੀ ਨਾਲ ਜਿਹੜੇ ਨੇ ਡਾਈਜੈਸਟਿਵ ਜੂਸ ਜਿਹੜੇ ਨੇ ਉਹ ਸਕਰੀਟ ਕਰਦੀ ਹੈ। ਮਿਊਕਸ ਪ੍ਰੋਟੈਕਟ ਦਾ ਲਾਈਨਿੰਗ ਆਫ ਦਾ ਸਟਮਕ। ਕਹਿੰਦੇ ਮਿਊਕਸ ਜਿਹੜਾ ਹੈ ਸਾਡੀ ਅੰਦਰ ਵਾਲੀ ਵਾਲ ਜਿਹੜੀ ਹੋਏਗੀ ਸਟਮਕ ਦੀ, ਉਹਨੂੰ ਜਿਹੜਾ ਪ੍ਰੋਟੈਕਟ ਕਰਕੇ ਰੱਖਦਾ ਹੈ। ਦ ਐਸਿਡ ਕਿਲ ਦਾ ਮੈਨੀ ਬੈਕਟੀਰੀਆ ਦੈਟ ਐਂਟਰ ਅਲੋਂਗ ਵਿਦ ਦਾ ਫੂਡ ਐਂਡ ਮੇਕ ਦਾ ਮੀਡੀਅਮ ਇਨ ਦਾ ਸਟਮਕ ਐਸਿਡਿਕ। ਕਹਿੰਦੇ ਹੁਣ ਜਿਹੜਾ ਸਾਡੇ ਖਾਣੇ ਦੇ ਨਾਲ ਜੇ ਸਪੋਜ਼ ਕਰੋ ਕੋਈ ਮਾਈਕਰੋ ਆਰਗੈਨਿਜ਼ਮ ਜਿਹੜੇ ਨੇ ਬੈਕਟੀਰੀਆ ਵਗੈਰਾ ਐਂਟਰ ਕਰ ਜਾਂਦੇ ਨੇ, ਤਾਂ ਉਹ ਐਸਿਡ ਦਾ ਕੰਮ ਕੀ ਹੁੰਦਾ ਹੈ ਕਿ ਉਹਨਾਂ ਸਾਰੇ ਮਾਈਕਰੋ ਆਰਗੈਨਿਜ਼ਮ ਬੈਕਟੀਰੀਆ ਨੂੰ ਜਿਹੜਾ ਉਹ ਕਿਲ ਕਰ ਦੇਣਾ, ਮਾਰ ਦੇਣਾ। ਐਂਡ ਹੈਲਪ ਇਨ ਦਾ ਡਾਈਜੈਸਟਿਵ ਯੂਸ ਟੂ ਐਕਟ। ਕਹਿੰਦੇ ਨਾਲ ਜਿਹੜਾ ਉਹ ਜਿਹੜੇ ਡਾਈਜੈਸਟਿਵ ਯੂਸ ਨੇ ਉਹਨਾਂ ਨੂੰ ਹੈਲਪ ਕਰਦੇ ਨੇ ਕਿ ਉਹ ਐਕਟ ਕਰਨ, ਉਹ ਕੰਮ ਕਰਨ। ਦਾ ਡਾਈਜੈਸਟਿਵ ਯੂਸਿਸ ਜਿਹੜੇ ਨੇ ਉਹ ਬ੍ਰੇਕ ਡਾਊਨ ਦਾ ਪ੍ਰੋਟੀਨਸ ਇਨਟੂ ਦਾ ਸਿੰਪਲਰ ਸਬਸਟੈਂਸਿਸ। ਕਹਿੰਦੇ ਜਿਹੜਾ ਹੁਣ ਅਸੀਂ ਖਾਣੇ ਦੇ ਵਿੱਚ ਜਿਹੜੀਆਂ ਨੇ ਪ੍ਰੋਟੀਨਸ ਜਿਹੜੇ ਨੇ ਨਿਊਟ੍ਰੀਐਂਟ ਲੈ ਕੇ ਜਾਂਦੇ ਆ, ਉਹਨੂੰ ਫਿਰ ਉਹ ਜਿਹੜੇ ਸਿੰਪਲ ਸਬਸਟੈਂਸ ਦੇ ਵਿੱਚ ਜਿਹੜੇ ਨੇ ਕੀ ਕਰ ਦਿੰਦੇ ਨੇ, ਕਨਵਰਟ ਕਰ ਦਿੰਦੇ ਨੇ। ਸਟਮਕ ਤੋਂ ਬਾਅਦ ਅਸੀਂ ਕਰ ਰਹੇ ਹਾਂ ਨੈਕਸਟ ਜਿਹੜਾ ਫੂਡ ਜਿਹੜਾ ਕਿੱਥੇ ਪਹੁੰਚੇਗਾ ਸਾਡਾ ਸਮਾਲ ਇੰਟੈਸਟਾਈਨ ਦੇ ਵਿੱਚ। ਦਾ ਸਮਾਲ ਇੰਟੈਸਟਾਈਨ ਇਜ਼ ਹਾਈਲੀ ਕੋਇਲਡ ਐਂਡ ਇਜ਼ ਅਬਾਊਟ 7.5 ਮੀਟਰ ਲੌਂਗ। ਕਹਿੰਦੇ ਹਾਈਲੀ ਕੋਇਲਡ ਹੁੰਦੀ ਹੈ। ਇਟ ਰਿਸੀਵਸ ਸਕਰੀਸ਼ਨ ਜਿਹੜੀਆਂ ਨੇ ਫਰੋਮ ਦਾ ਲੀਵਰ। ਕਹਿੰਦੇ ਇਹ ਜਿਹੜੀਆਂ ਸਕਰੀਸ਼ਨ ਕਿੱਥੋਂ ਆਉਣਗੀਆਂ? ਲੀਵਰ 'ਚੋਂ ਇਹਦੇ ਵਿੱਚ ਆਉਣਗੀਆਂ। ਐਂਡ ਦਾ ਪੈਨਕ੍ਰੀਆਸ 'ਚੋਂ ਆਉਣਗੀਆਂ। ਬਿਸਾਈਡ ਇਟਸ ਵਾਲ ਆਲਸੋ ਜਿਹੜੇ ਨੇ ਸਕਰੀਟ ਕੀ ਕਰਦੇ ਨੇ? ਯੂਸਿਸ। ਤੇ ਇਹਦੀ ਆਪਣੀ ਵਾਲ ਵੀ ਜਿਹੜੀਆਂ ਨੇ ਉਹ ਕੁਝ ਯੂਸਿਸ ਜਿਹੜੇ ਨੇ ਉਹ ਸਕਰੀਟ ਕਰੇਗੀ। The liver is a reddish brown gland situated in the upper part of the abdomen on the right side। ਕਹਿੰਦੇ ਹੁਣ ਇਹ ਜਿਹੜਾ ਸਾਡੀ abdomen ਦੇ ਰਾਈਟ ਸਾਈਡ ਤੇ ਅਪਰ ਪਾਰਟ ਤੇ ਕਿਹੜਾ ਹੈ ਔਰਗਨ ਪ੍ਰੈਜ਼ੈਂਟ ਹੋਏਗਾ, ਜਿਹਨੂੰ ਅਸੀਂ ਕੀ ਕਹਿੰਦੇ ਆ? ਲੀਵਰ। ਇਟ ਇਜ਼ ਦ ਲਾਰਜੈਸਟ ਗਲੈਂਡ। ਇਹ ਕੁਐਸਚਨ ਹੋ ਸਕਦਾ ਹੈ ਕਿ ਲਾਰਜੈਸਟ ਗਲੈਂਡ ਜਿਹੜੀ ਹੈ MCQ ਵਿੱਚ ਪੁੱਛਿਆ ਜਾ ਸਕਦਾ ਹੈ ਕਿ ਲਾਰਜੈਸਟ ਗਲੈਂਡ ਬਾਡੀ ਦੀ ਕਿਹੜੀ ਹੋਏਗੀ, ਤਾਂ ਉਹ ਜਿਹੜਾ ਇਹ ਸਾਡਾ ਲੀਵਰ ਹੋਏਗਾ। ਇਟ ਸਕਰੀਟ ਦਾ ਬਾਇਲ ਜੂਸ। ਇਹ ਜਿਹੜੀ ਹੈ ਬਾਇਲ ਜੂਸ ਸਕਰੀਟ ਕਰਦਾ ਹੈ, ਜਿਹੜੀ ਸਟੋਰਡ ਕਿਹਦੇ ਵਿੱਚ ਹੁੰਦੇ ਨੇ? ਇੱਕ ਸੈਕ ਦੇ ਵਿੱਚ, ਜਿਹਨੂੰ ਅਸੀਂ ਕੀ ਕਹਿ ਦਿੰਦੇ ਹਾਂ? ਗਾਲ ਬਲੈਡਰ। ਦਾ ਬਾਇਲ ਪਲੇ ਐਨ ਇੰਪੋਰਟੈਂਟ ਰੋਲ ਇਨ ਦੀ ਡਾਈਜੈਸ਼ਨ ਆਫ ਦਾ ਫੈਟ। ਕਹਿੰਦੇ ਇਹ ਜਿਹੜਾ ਹੁਣ ਬਾਇਲ ਜੂਸ ਹੈ ਇਹ ਬਾਇਲ ਜਿਹੜਾ ਉਹ ਕਿਹਦੇ ਵਿੱਚ ਹੈਲਪ ਕਰੇਗਾ? ਡਾਈਜੈਸ਼ਨ ਕਿਹਦੇ ਲਈ? ਡਾਈਜੈਸ਼ਨ ਆਫ ਫੈਟਸ। ਪਹਿਲਾਂ ਅਸੀਂ ਪੜ੍ਹੀ ਸੀ ਪ੍ਰੋਟੀਨ ਦੀ ਡਾਈਜੈਸ਼ਨ, ਹੁਣ ਅਸੀਂ ਪੜ੍ਹਿਆ ਡਾਈਜੈਸ਼ਨ ਕਿਹਦੀ ਹੋਏਗੀ? ਫੈਟ ਦੀ।
द पैनक्रियाज इज द लार्ज जिहड़ा है क्रीम कलर्ड जिहड़ा है ग्लैंड होएगी लोकेटेड जस्ट बिलो द स्टमक, कहंदे ओहदे नीचे जिहड़ा है जस्ट बिलो की होएगा साडा पैनक्रियाज होएगा। पैनक्रियाटिक जूस जिहड़े ने ये किन्हां दे उत्ते एक्ट करदे ने कार्बोहाइड्रेट्स दे उपर, फैट्स दे उपर एंड प्रोटीन्स, ते इहनूं चेंज काहदे विच कर दिंदे ने सिंपलर फॉर्म दे विच। द पार्शली डाइजेस्टेड फूड नाउ रीचिज द लोअर पार्ट ऑफ द स्मॉल इंटेस्टाइन, कहते जोड़ा साडा खाना जोड़ा हाफ जोड़ा डाइजैसट होंदा है कित्थे पहुँच जाता है स्मॉल पार्ट जोड़ा है लोअर पार्ट ऑफ द स्मॉल इंटेस्टाइन दे विच जोड़ा पहुँच जाता है, जिथे जोड़े ने इंटेस्टाइनल जूस जोड़े ने कंप्लीट कर देंगे ने डाइजैशन सारे कंपोनेंट्स की, जिन्ना भी असी फूड खाने वो जिन्ने भी कंपोनेंट्स ने वो डाइजैशन वो की कर देंगे कंप्लीट कर देंगे। द कार्बोहाइड्रेट्स गैट ब्रोकन इनटू द सिंपल शुगर्स सच एज ग्लूकोज, फैट जिहड़े ने वो फैटी एसिड विच ते ग्लिसरॉल दे विच ते प्रोटीन जिहड़े ने वो अमाइनो एसिड दे विच की हो जाणगे टुट जाणगे, सिंपलर फॉर्म दे विच जिहड़े ने कन्वर्ट हो जाणगे। नैक्सट जिहड़ी है अब्जॉर्प्शन जिहड़ी है स्मॉल इंटेस्टाइन दे विच किस तरह होएगी। द डाइजेस्टेड फूड कैन नाउ पासिस इनटू द ब्लड वैसल्स इन द वाल ऑफ द इंटेस्टाइन, कहते जो डाइजेस्टेड फूड है ये ब्लड वैसल राही जोड़ा है इंटेस्टाइन की वाल तक पहुँचेगा। इस प्रोसैस में असी की कह दें अब्जॉर्प्शन। दिस इज़ आल्सो ए क्वेश्चन, वट इज़ अब्जॉर्प्शन। द डाइजेस्टेड फूड कैन पासिस इनटू द ब्लड वैसल इन द वाल ऑफ द इंटेस्टाइन, इस प्रोसैस में असी की कहांगे अब्जॉर्प्शन। द इनर वाल ऑफ द स्मॉल इंटेस्टाइन जिहड़े ने ये कोल जिहड़ियां ने 1000 ऑफ फिंगर लाइक आउटग्रोथ होणगियां, जिन्हां असी की कहांगे विलाई। ये की होणगे सिंगुलर जिहड़ियां ने सिंगुलर नूं असी विलाई बोलांगे, ते जिहड़े सिंगुलर तो प्लूरल बन जाणगे वो विलस होणगे। कैन यू गैस वट द रोल ऑफ विलाई कुड बी इन द इंटेस्टाइन, कहते तुसीं हुण गैस करो कि मतलब विलाई का जिहड़ा रोल की होएगा। विलाई जिहड़ियां ने इदां दी फिंगर लाइक स्ट्रक्चर्स होणगियां, उन्हां दा जिहड़ा है रोल की होएगा। द विलाई इनक्रीज द सरफेस एरिया फॉर द अब्जॉर्प्शन ऑफ द डाइजेस्टेड फूड, कहते जो साडा भोजन जिहड़ा है डाइजेस्टेड भोजन पहुँच जाता है इंटेस्टाइन दे विच, ते ओह जिहड़ियां विलाई ने वो इनक्रीज कर देणगियां सरफेस एरिया नूं। सरफेस एरिया इनक्रीज होने करके जिहड़ा है ना ईजली जिहड़ी अब्जॉर्प्शन जिहड़ी है फूड की हो जाएगी। कहते ईच वीलस जिहड़ा उहदे कोल नैटवर्क ऑफ थिन ते स्मॉल ब्लड वैसल होणगियां क्लोज टू इस सरफेस। द सरफेस ऑफ विलाई अब्जॉर्ब द डाइजेस्टेड फूड मटीरियल, कहते इन्हां दा काम की है विलाई का सारा डाइजेस्टेड फूड मटीरियल है उन्होंने अब्जॉर्ब कर लेना, तो जोड़े अब्जॉर्बड सरफेस ने वो ट्रांसपोर्ट करते हैं वाया ब्लड वैसल टू डिफरेंट ऑर्गनस ऑफ द बॉडी। कहते हुण जो डाइजेस्ट होया भोजन है वो डिफरेंट ऑर्गनस तक जोड़ा है पहुँचाने का काम जोड़ा हो जाएगा। वेयर दे आर यूजड टू बिल्ड कंपलैक्स सबसटेंसिस, कहते जितों ये जोड़े यूज़ किए जाते हैं ताकि कंपलैक्स सबसटेंस बनाए जान सच एज प्रोटीन जिहड़ियां साडियां बॉडी नूं चाहीदियां हुंदियां ने रिक्वायर्ड बाय द बॉडी। कहते इस प्रोसैस नूं असीं की कहांगे असैमिलेशन। इन द सैल ग्लूकोज ब्रोकन डाउन विद द हैल्प ऑफ द ऑक्सीजन इनटू द कार्बन डाइऑक्साइड। सानूं पता है कि असीं जदों साह लैंदे आ साह के रस्ते जोड़ा असी ऑक्सीजन अंदर लैके जाने जी कि ऑक्सीजन जी है साडे फूड पार्टिकल जो छोटे छोटे पार्ट्स में कन्वर्ट करता है उहदे तो जी ऑक्सीजन तो जोड़े है जोड़े साडे वेस्ट प्रोडक्ट जोड़े ने वो फिर कार्बन डाइऑक्साइड एंड वाटर जोड़े ने वो बनते हैं एंड द एनर्जी जी रिलीज़ होंगी है जिहदे तो असी डेली रूटीन के असी अपने जोड़े वो काम करते हैं। द फूड दैट रिमेन अनडाइजेस्टेड एंड अनअब्जॉर्ब्ड एंटर इनटू द लार्जेस्ट इंटेस्टाइन। कहते हुण जिहड़ा अनडाइजेस्टेड रह जाता फूड जां जिहड़ा अब्जॉर्ब नहीं हुंदा साडी बॉडी विच वो फिर लास्ट ते कित्थे पहुँच जाता है लार्ज इंटेस्टाइन दे विच। नैक्सट पार्ट इज़ लार्ज इंटेस्टाइन। द लार्ज इंटेस्टाइन इज़ अ वाइडर एंड शॉर्टर दैन द स्मॉल इंटेस्टाइन। कहते ये जिहड़ी चौड़ी होएगी पर स्मॉल इंटेस्टाइन नालों जिहड़ी है छोटी होगी। ये जिहड़ी 1.5 मीटर जिहड़ी है इहदी लेंथ होएगी। इहदा फंक्शन की है अब्जॉर्ब कर लेना वाटर नूं ते सम साल्ट्स नूं फ्रॉम द अनडाइजेस्टेड फूड मटीरियल तो। कहते जो रिमेनिंग वेस्ट जोड़ा है वह पासिज इनटू द रेक्टम एंड द रिमेन देयर एज सैमी सॉइल्ड फीसिज। कहते फिर जिन्हों फीसिज के जोड़ा वो कन्वर्ट कर देंगे ने। फीसिज मैटर जोड़ा है ये रिमूव कितों हो जाता है साडे एनस तो फ्रॉम द टाइम टू टाइम जोड़ा सानू फिर इजैशन करना पैंदा जोड़े वेस्ट प्रोडक्ट ने उन्होंने बाहर निकालना पैंदा। इस प्रोसैस में असी की कहांगे इजैशन। थैंक यू।